20 سال پہلے جڑی آخری جنگ تسی میرے نال شروع کیتی سی السلام علیکم ناظرین، میں طارق ثانی تے تسی ویکھ رہے میرے یوٹیوب چینل ریبر انٹرٹینمنٹ پلس۔ اج بڑی حیرت انگیز معلومات لے کے تواڈی خدمت وچ حاضر ہو رہے ہاں تے انہاں 12 فلماں دا ذکر تواڈے نال کراں گا جنہاں فلماں دے اندر سلطان رائے نے جوان تو بڈھے دا کریکٹر ادا کیتا ہے۔ پہلی فلم میں جوان ہوندا ہے اور بعد وچ بڈھا ہوندا ہے۔ اے 12 فلماں اور سب تو پہلے جس فلم دے اندر سلطان رائے نے ینگ ٹو اولڈ کریکٹر ادا کیتا ہے اس فلم دا نام ہے پتھر تے لیک۔ تو چڑھدے ول جا رہے ہیں جمال تے ظفر لیندے ول، زینو نے تواڈیاں دوہاں دیاں واگاں اکو پاسے موڑ دتیاں نے۔ 17 اکتوبر 1969 بروز جمعہ ریلیز ہون والی ایک بلیک اینڈ وائٹ پنجابی فلم۔ اس فلم دے اندر سلطان رائے نے بہت کٹ کام کیتا ہے کیونکہ او سلطان رائے دا او دور سی جدوں سلطان رائے ابھر کے سامنے آ رہے سن۔ اداکار سلطان رائے، فردوس اور اجاس، ہدایت جعفر ملک۔ دوجی فلم جس دے وچ سلطان رائے نے ینگ ٹو اولڈ کریکٹر ادا کیتا ہے اس فلم دا نام ہے مسکرا۔ اے فلم 1971 بروز اتوار عید الاضحیٰ دے موقع تے ریلیز ہون والی ایک بلیک اینڈ وائٹ پنجابی فلم ہے۔ اس فلم دا ٹائٹل رول اداکار ساون نے ادا کیتا ہے تے اپنے دور دی سپر دوپر ہٹ فلم سی اور بڑی ہی کامیاب اور بڑی ہی کلاسیکل، ایدا میوزک بہت شاندار سی۔ اس فلم دے اداکار سلطان رائے، اعجاز تے نغمہ، ہدایت خلیفہ سعید احمد۔ جی جیڑی فلم ہے اس فلم دا نام ہے بابل صدقے تیرے۔ چپ کر جا، جس دن میں نے پتہ لگا وہ دن میرے حیاتی دا۔ 15 نومبر 1974 بروز جمعہ ریلیز ہون والی ایک بلیک اینڈ وائٹ پنجابی فلم، بڑی شاندار فلم سی۔ اس فلم دے اندر سلطان رائے نو پہلی دفعہ مرکزی کردار دیتا گیا سی۔ اس فلم دے اداکار سن سلطان رائے، عالیہ تے شاہد، ہدایتکار اسلم ڈار۔ چوتھی فلم جیڑی میں لے کے تواڈی خدمت وچ حاضر ہو رہی ہاں اس فلم دا ناں ہے راستے کا پتھر۔ اس فلم دے اندر بھی سلطان رائے نے ینگ ٹو اولڈ کریکٹر ادا کیتا ہے۔ 5 مارچ 1976 بروز جمعہ ریلیز ہون والی ایک رنگین اردو فلم راستے کا پتھر۔ اس فلم دے اداکار سلطان رائے، نیشو تے وحید مراد، ہدایتکار ایم اے رشید۔ 11 جولائی 1983 ایک ایسا دن سی جس دن ایک شاندار میوزیکل فلم ریلیز ہوئی جس کا نام سی راکا۔ راکا ایک ایسی فلم سی جس کے گانے بھی بڑے شاندار سن، جس کی کہانی بھی بڑی شاندار سی۔ اور اس فلم دے اندر سلطان رائے اور مصطفیٰ قریشی دونوں نے ینگ ٹو اولڈ کریکٹر ادا کیتا ہے اور دونوں ہی ڈاکو ہوندے۔ فلم دے اداکار سن سلطان رائے، ممتاز، مصطفیٰ قریشی، ہدایت ممتاز علی خان۔ 20 جون 1985 عید الفطر دے موقع تے ریلیز ہون والی ایک ایسی فلم جیڑے اپنے گانیاں، اپنی کہانی اور سلطان رائے دی ایکٹنگ دی وجہ توں سپر دوپر ہٹ گئی۔ اس فلم دا نام سی قسمت۔ سکندر خان دی موت میرے ہاتھ دیاں لکیراں وچ لکھی ہوئی ہے۔ اور ناظرین قسمت ایسی فلم سی جس فلم دے اندر
ਸੁਲਤਾਨ ਰਾਈ ਨੇ ਯੂਸਫ ਖਾਨ ਦੇ ਪਿਓ ਦਾ ਕਰੈਕਟਰ ਅਦਾ ਕੀਤਾ ਸੀ। ਇਸ ਫਿਲਮ ਦਾ ਇੱਕ ਗਾਣਾ ਬਾਬਲ ਤੇਰੀ ਮੇਰੀ ਛੂਹ, ਜਿਸ ਨੇ ਸ਼ਾਕੀਨ ਨੂੰ ਸੈਲਮਾ ਦੇ ਵਿੱਚ ਰੁਲਾ ਦਿੱਤਾ ਸੀ। ਸੁਲਤਾਨ ਰਾਈ ਅੰਜਮਨ ਔਰ ਯੂਸਫ ਖਾਨ, ਹਦਾਇਤ ਇਕਬਾਲ ਕਸ਼ਮੀਰੀ। 11 ਜੂਨ 1988 ਬਰੋਜ਼ ਜਮਾ ਰਿਲੀਜ਼ ਹੋਣ ਵਾਲੀ ਇਸ ਫਿਲਮ ਦੇ ਅੰਦਰ ਸੁਲਤਾਨ ਰਾਈ ਨੇ ਯੰਗ ਟੂ ਓਲਡ ਕਰੈਕਟਰ ਅਦਾ ਕੀਤਾ ਸੀ। ਔਰ ਸੁਲਤਾਨ ਰਾਈ ਦਾ ਤਾਲਕ ਇੱਕ ਕ੍ਰਿਸਚਨ ਫੈਮਿਲੀ ਦੇ ਨਾਲ ਹੁੰਦਾ ਹੈ। ਉਹ ਫਿਲਮ ਸੀ ਸ਼ਹਿਨਸ਼ਾਹ। ਸ਼ਹਿਨਸ਼ਾਹ ਦਾ ਜਿਹੜਾ ਟਾਈਟਲ ਰੋਲ ਹੈ ਉਹ ਅਦਾਕਾਰ ਸੁਲਤਾਨ ਰਾਈ ਨੇ ਅਦਾ ਕੀਤਾ ਸੀ। ਇਸ ਫਿਲਮ ਦੇ ਅਦਾਕਾਰ ਸਨ ਸੁਲਤਾਨ ਰਾਈ, ਨਾਜ਼ਰ ਸਾਂਚੀ ਔਰ ਇਸਮਾਇਲ ਸ਼ਾਹ। ਹਦਾਇਤਕਾਰ ਸੰਗੀਤਾ। ਨਾਜ਼ਰੀਨ, ਇਹ ਦੋ ਜ਼ਬਾਨਾਂ 'ਚ ਰਿਲੀਜ਼ ਕੀਤੀ ਗਈ ਸੀ, ਉਰਦੂ ਔਰ ਪੰਜਾਬੀ ਦੋਨਾਂ ਜ਼ਬਾਨਾਂ 'ਚ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ ਸੀ। 2 ਜੂਨ 1999 ਬਰੋਜ਼ ਜਮਾ ਰਿਲੀਜ਼ ਹੋਣ ਵਾਲੀ ਇੱਕ ਫਿਲਮ ਕਰਮੂ ਦਾਦਾ। ਛੋਟਾ ਨਹੀਂ ਕਰੀਦਾ ਪੁੱਤਰਾ, ਤੇਰਾ ਪਿਓ ਤੇ ਪ੍ਰਦੇਸ ਗਿਆ ਹੋਇਆ ਹੈ ਨਾ। ਅਸੀਂ ਕਿੰਨੇ ਬਦਕਿਸਮਤ ਆ ਕਿ ਸ਼ਹਿਰ 'ਚ ਰਹਿ ਕੇ ਆਪਣੇ। ਕਰਮੂ ਦਾਦਾ ਦਾ ਟਾਈਟਲ ਰੋਲ ਅਦਾਕਾਰ ਸੁਲਤਾਨ ਰਾਈ ਨੇ ਅਦਾ ਕੀਤਾ ਹੈ। ਇਸ ਫਿਲਮ ਦੇ ਅਦਾਕਾਰ ਸੁਲਤਾਨ ਰਾਈ, ਨੀਲੀ, ਇਸਮਾਇਲ ਸ਼ਾਹ। 2 ਜੂਨ 1979 ਬਰੋਜ਼ ਜਮਾ ਰਿਲੀਜ਼ ਹੋਣ ਵਾਲੀ ਇੱਕ ਰੰਗੀਨ ਪੰਜਾਬੀ ਫਿਲਮ ਕਰਮੂ ਦਾਦਾ। ਕਰਮੂ ਦਾਦਾ ਦਾ ਟਾਈਟਲ ਰੋਲ ਅਦਾਕਾਰ ਸੁਲਤਾਨ ਰਾਈ ਨੇ ਅਦਾ ਕੀਤਾ ਸੀ ਅਤੇ ਇਸ ਫਿਲਮ ਦੇ ਜਿਹੜੇ ਐਕਟਰ ਸਨ ਸੁਲਤਾਨ ਰਾਈ, ਨੀਲੀ, ਇਸਮਾਇਲ ਸ਼ਾਹ। ਇਸ ਫਿਲਮ ਦੇ ਹਦਾਇਤਕਾਰ ਸਨ ਸਲੀਮ ਜਾਫਰੀ ਅਤੇ ਇਸਦਾ ਮਿਊਜ਼ਿਕ ਦਿੱਤਾ ਸੀ ਐਮ ਅਸ਼ਰਫ ਨੇ। ਇਸ ਤੋਂ ਬਾਅਦ ਜਿਹੜੀ ਫਿਲਮ ਰਿਲੀਜ਼ ਹੋਈ ਉਸ ਫਿਲਮ ਦਾ ਨਾਮ ਸੀ ਕਰਮਾ। ਮੈਨੂੰ ਤੇਰੇ ਜੁੱਸੇ ਚੋਂ ਆਪਣੇ ਲਹੂ ਦੀ ਖੁਸ਼ਬੂ ਉਦੋਂ ਹੀ ਆ ਗਈ ਸੀ ਪੁੱਤਰ, ਜਦੋਂ ਤੂੰ ਦੁਸ਼ਮਣਾਂ ਦੇ ਸਾਹਮਣੇ ਕੰਧ ਬਣ ਕੇ ਖਲੋ ਗਿਆ ਸੀ। 16 ਜੂਨ 1979 ਬਰੋਜ਼ ਜਮਾ ਰਿਲੀਜ਼ ਹੋਣ ਵਾਲੀ ਇੱਕ ਰੰਗੀਨ ਪੰਜਾਬੀ ਫਿਲਮ ਕਰਮਾ। ਔਰ ਇਸ ਫਿਲਮ ਦਾ ਟਾਈਟਲ ਰੋਲ ਵੀ ਅਦਾਕਾਰ ਸੁਲਤਾਨ ਰਾਈ ਨੇ ਅਦਾ ਕੀਤਾ ਹੈ। ਇਸ ਫਿਲਮ ਦੇ ਅਦਾਕਾਰ ਸਨ ਸੁਲਤਾਨ ਰਾਈ, ਨਾਦਰਾ, ਗੁਲਾਮ ਮੁਹੀਉਦੀਨ। ਹਦਾਇਤਕਾਰ ਜੰਗੀਰ ਕੈਸਰ। ਉਸ ਤੋਂ ਬਾਅਦ ਜਿਹੜੀ ਇੱਕ ਹੋਰ ਫਿਲਮ ਰਿਲੀਜ਼ ਹੁੰਦੀ ਹੈ 8 ਦਸੰਬਰ 1979 ਬਰੋਜ਼ ਜਮਾ ਰਿਲੀਜ਼ ਹੋਣ ਵਾਲੀ ਇੱਕ ਰੰਗੀਨ ਪੰਜਾਬੀ ਫਿਲਮ ਦੁਸ਼ਮਣ ਦਾਦਾ। ਇਸ ਫਿਲਮ ਦਾ ਟਾਈਟਲ ਵੀ ਅਦਾਕਾਰ ਸੁਲਤਾਨ ਰਾਈ ਨੇ ਅਦਾ ਕੀਤਾ ਸੀ। ਤੋ ਇਸ ਫਿਲਮ ਵਿੱਚ ਵੀ ਸੁਲਤਾਨ ਰਾਈ ਨੇ ਯੰਗ ਟੂ ਓਲਡ ਕਰੈਕਟਰ ਅਦਾ ਕੀਤਾ ਸੀ। ਇਸ ਫਿਲਮ ਦੇ ਅਦਾਕਾਰ ਸੁਲਤਾਨ ਰਾਈ, ਨੀਲੀ, ਇਸਮਾਇਲ ਸ਼ਾਹ। ਹਦਾਇਤ ਰਾਏ ਫਾਰੂਕ। ਔਰ ਨਾਜ਼ਰੀਨ, ਬੱਬਰਾ ਇਸ ਖੁਸ਼ੀ ਚ ਸ਼ਾਮਲ ਨਹੀਂ ਹੋ ਸਕਦੇ। ਪਰ ਕਿਉਂ? ਇਹ ਕੋਈ ਜ਼ਰੂਰੀ ਨਹੀਂ। ਮੈਂ ਹੁਣ ਤੁਹਾਡੇ ਆਖਰ ਤੇ ਤੁਹਾਨੂੰ ਪੇਸ਼ ਕਰ ਰਿਹਾ। ਉਸ ਫਿਲਮ ਦਾ ਨਾਂ ਹੈ ਬੱਬਰਾ। ਔਰ ਬੱਬਰਾ ਐਸੀ ਫਿਲਮ ਸੀ ਜਿਸ ਫਿਲਮ ਦੇ ਅੰਦਰ ਸੁਲਤਾਨ ਰਾਈ ਔਰ ਹੈਦਰ ਸੁਲਤਾਨ, ਯਾਨੀ ਕਿ ਸੁਲਤਾਨ ਰਾਈ ਅਤੇ ਉਹਨਾਂ ਦੇ ਪੁੱਤਰ ਹੈਦਰ ਸੁਲਤਾਨ ਨੇ ਇਕੱਠੇ ਕੰਮ ਕੀਤਾ ਸੀ। ਔਰ ਇਸ ਫਿਲਮ ਦੇ ਅੰਦਰ ਵੀ ਟਾਈਟਲ ਰੋਲ, ਬੱਬਰੇ ਦਾ ਟਾਈਟਲ ਰੋਲ ਅਦਾਕਾਰ ਸੁਲਤਾਨ ਰਾਈ ਨੇ ਅਦਾ ਕੀਤਾ ਸੀ। ਔਰ ਫਿਲਮ ਦੇ ਅੰਦਰ ਵੀ ਹੈਦਰ ਸੁਲਤਾਨ ਨੇ ਸੁਲਤਾਨ ਰਾਈ ਦੇ ਪੁੱਤਰ ਦਾ ਰੋਲ ਅਦਾ ਕੀਤਾ ਹੈ। 27 ਨਵੰਬਰ 1992 ਬਰੋਜ਼ ਜਮਾ ਰਿਲੀਜ਼ ਹੋਣ ਵਾਲੀ ਇੱਕ ਰੰਗੀਨ ਪੰਜਾਬੀ ਫਿਲਮ। ਇਸ ਫਿਲਮ ਦੇ ਅਦਾਕਾਰ ਸਨ ਸੁਲਤਾਨ ਰਾਈ, ਸੈਮਾ, ਹੈਦਰ ਸੁਲਤਾਨ। ਹਦਾਇਤ ਜ਼ਹੂਰ ਹੁਸੈਨ ਗਿਲਾਨੀ। ਅਗਰ ਤੁਹਾਨੂੰ ਮੇਰੀ ਮਾਲੂਮਾਤ ਅੱਛੀ ਲੱਗੀ ਹੋਵੇ, ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਪਿਆਰਾ ਜਿਹਾ ਕਮੈਂਟਸ ਕਰ ਦਿਓ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋ ਸਕੇ। ਔਰ ਨੈਕਸਟ ਵੀਡੀਓ ਤੱਕ ਰੱਬ ਰਾਖਾ।